मुख्यमंत्री भगवंत मान लगातार दावा करते आ रहे हैं कि वह पंजाब नूं धरने हड़तालों तो मुक्त करवा देंगे, पर उनका यह सुपना अजे तक पूरा नहीं हुआ, बल्कि उनकी अपनी रिहायश के बाहर एक तो बाद एक धरने लगते हैं। संगरूर दे विच सोमवार को आंगनवाड़ी वर्कर ने धरना दिता, अपनियां मंगां उन्होंने मुख्यमंत्री की रिहायश बार जाके दोहराईया, पर उत्थे खिच तू हुई आंगनवाड़ी वर्कर के नाल ते हुण जो रोडवेज के मुलाजम ने वह भी तैयार ने कि मंगलवार को मुख्यमंत्री की रिहायश घेरनगे। आपको मैं धरना मुक्त, पंजाब को मैं मुर्दाबाद के नारे मुक्त, पंजाब को मैं नशा मुक्त, पंजाब को मैं कर्ज मुक्त करना चाहता हूं। मुख्यमंत्री भगवंत मान का यह सुपना 8 महीनों च पूरा नहीं होया, सगो बिगड़ होर गया। देखो मुख्यमंत्री साहब किवें तुहाडे घर दे बाहर धरने ही धरने ने, जिन्हां तो पंजाब नूं तुसीं मुक्त करवाउण दा वादा कीता सी। सोमवार नूं आंगनवाड़ी वर्कर बूहे ते आ खड़े होए मंगां लै के, ते मंगलवार नूं पनबस ते पीआरटीसी मुलाजमां दी तैयारी है। हुण भलां किवें बदलेगी इह तस्वीर? संगरूर च सीएम रिहायश ते बाहर धरना दे रहीआं आंगनवाड़ी वर्करां नाल धक्का मुक्की होई, तां सवाल होया कि किहो जिहा बदला है। प्रदर्शनकारियों नाल पुलिस वालों खिच तू पहलां भी हुंदी सी अते हुण भी जारी है। धरनिया वाला यह नज़ारा अक्तूबर महीने च भी दिसिया सी, जदों किसानों ने लगातार 21 दिन मुख्यमंत्री की रिहायश बार प्रदर्शन किया, सिंगू बॉर्डर चेते करवा दिता सी, अते अगले ही महीने तस्वीर मुड़ ओहो जिही है। इस बार आंगनवाड़ी वर्करा ने मुख्यमंत्री की रिहायश घेरी, मंगा उही जो मान सरकार ने सत्ता चोण तो पहला वादियां दे रूप च कीतियां सन, जिन्हां नूं पूरा करवाउण दे लई हुण धरने लग रहे ने। आंगनवाड़ी वर्करां दी मंग है कि समय सिर तनखा दित्ती जाए, वादे मुताबिक मान पत्ता वधाया जाए, खाली असामियां छेती भरियां जाण, तो 6 साल दी उम्र वाले बच्चे मुड़ तो उन्हां नूं सौंपे जाण। आंगनवाड़ी वर्करां मान सरकार ते वादा खिलाफी दा इल्जाम ला रहियां ने। यह मंगा ने इन्हों का ध्यान दिता जाए, सानू मीटिंग का समा दिता जाए, सानू बह के प्रॉपर तरीके गल की जाए, नहीं तो फिर जिस भी स्टेट के जाओगे हर जगह पर सानू आंगनवाड़ी वर्कर हैल्पर भैन साड़ियाँ थोड़ू मूहरे मिलनगियां और कले काले झंडे नहीं दिखाउणगियां, दब के थोड़ा विरोध करनगियां। जिस तरीके अपने झूठे मैनीफेस्टो लेके जाओगे तो थोड़ा हर एक मैनीफेस्टो का पर्दा जो फास किया जाऊगा। आंगनवाड़ी वर्करां तो अगां तैयार ने पनबस ते पीआरटीसी मुलाजम, जिन्हां ने प्रशासन नाल मीटिंग कीती, पर नतीजा कुछ ना निकलिया। मंगलवार नूं मुख्यमंत्री दी रिहायश घेरन दा ऐलान कर दिता है। 2 मुख मंगां ने जिन्हां नूं लै के पिछले 5 दिनों तो रोडवेज मुलाजम हड़ताल ते ने। बटाला डिपू दे कंडक्टर दी नौकरी दी बहाली दी मंग है, फिरोजपुर डिपू दे 15 कंडक्टरां दी बदली रद्द करन दी मंग है। सरकार ने दोवां मंगां मन्नण दा भरोसा दे दिता है, इस दे लई पत्र भी जारी कर दिता गया है, पर सरकार दे इस कागजी भरोसे दे बावजूद भी मुलाजम बजिद ने क्यों रिहायश घेरनगे। मुद्दे नूं लैके हड़ताल चल रही सी, वह दोवें दे दोवें मुद्दे उत्थे खड़े आ, किते ना किते अफसरशाही जिहड़ी आ ਉਹ ਭਾਰੂ ਹੁੰਦੀ ਨਜ਼ਰ ਆ ਰਹੀ ਆ ਸਰਕਾਰ ਦੇ ਉੱਤੇ ਅਤੇ ਆਮ ਜਿਹੜੇ ਸਾਡੇ ਵਰਗੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਉੱਪਰ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਹੜਤਾਲ ਕਰਨ ਲਈ ਮਜਬੂਰ ਕੀਤਾ ਜਾ ਰਿਹਾ। ਕੱਲ੍ਹ ਨੂੰ ਫਿਰ ਅਸੀਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ, ਕਿਉਂਕਿ ਜੇ ਮੁੱਖ ਮੰਤਰੀ ਜੀ ਦੇ ਕੋਲੇ ਹੀ ਹੱਲ ਹੋਣਾ, ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਦਾ ਜਵਾਬ ਦਿੱਤਾ, ਅਤੇ ਕੱਲ੍ਹ ਨੂੰ ਸਾਡਾ ਜਿਹੜਾ ਵਾ ਉਹ ਪੂਰੇ ਦਾ ਪੂਰਾ ਅਮਲਾ, ਜਿੰਨਾ ਵੀ ਪੰਜਾਬ ਦੇ ਵਿੱਚੋਂ 27 ਦੇ 27 ਡਿਪੂ ਆ, ਉਹ ਮਾਣਯੋਗ ਮੁੱਖ ਮੰਤਰੀ ਦੇ ਸੀਐਮ ਹਾਊਸ ਅੱਗੇ ਧਰਨਾ ਦੇਣ ਵਾਸਤੇ ਚੰਡੀਗੜ੍ਹ ਵਾਸਤੇ ਪਹੁੰਚੇਗਾ ਜੀ। ਹੁਣ ਮੁਲਾਜ਼ਮ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਬੈਠਣਗੇ, ਪਰ ਪਿਛਲੇ 5 ਦਿਨਾਂ ਤੋਂ ਰੋਡਵੇਜ਼ ਮੁਲਾਜ਼ਮਾਂ ਨੇ ਬੱਸਾਂ ਦਾ ਚੱਕਾ ਜਾਮ ਕੀਤਾ ਹੋਇਆ। ਇਹ ਤਸਵੀਰਾਂ ਵੱਖ ਵੱਖ ਬੱਸ ਸਟੈਂਡ ਦੀਆਂ ਨੇ। ਰੋਡਵੇਜ਼ ਮੁਲਾਜ਼ਮਾਂ ਦੇ ਧਰਨੇ ਕਰਕੇ ਲੋਕ ਪਰੇਸ਼ਾਨ ਹੋ ਰਹੇ ਨੇ। ਬੱਸਾਂ ਦੇ ਇੰਤਜ਼ਾਰ ਦੇ ਵਿੱਚ ਘੰਟਿਆਂ ਬੱਧੀ ਉਡੀਕ ਜੋ ਕਰਨੀ ਪੈ ਰਹੀ ਹੈ। ਰੋਡਵੇਜ਼ ਬੱਸਾਂ ਨਾ ਚੱਲਣ ਕਰਕੇ ਨਿੱਜੀ ਬੱਸਾਂ ਫੜਨ ਲਈ ਮਾਰੋ ਮਾਰ ਹੋ ਰਹੀ ਹੈ। ਲੁਧਿਆਣੇ ਪਹੁੰਚ ਰਹੇ ਮੇਰਾ ਸੀ ਪੇਪਰ, ਪ੍ਰਾਈਵੇਟ ਵਾਲੀਆਂ ਬੱਸਾਂ ਵੈਸੇ ਭਰੀਆਂ ਜਾਂਦੀਆਂ ਹੁਣ, ਪ੍ਰਾਈਵੇਟ ਵਾਲੀ ਲੋਕਲ ਸਵਾਰੀ ਕੋਈ ਚੱਕਦੇ ਨਹੀਂ ਪੈਸੇ ਦੀ, ਅਸੀਂ ਬਹੁਤ ਸਫ਼ਰ ਕਰ ਜੇ ਦਿੱਕਤ ਆ ਰਹੀ ਆ। ਮੈਂ ਹੁਣ ਦਿੱਲੀ ਜਾਣਾ, ਅੰਮ੍ਰਿਤਸਰ ਦਾ ਬੰਦਾ ਮੈਂ, ਅਤੇ ਕੱਲ੍ਹ ਮੇਰਾ ਪੇਪਰ ਆ, ਉੱਤੋਂ ਰੋਡਵੇਜ਼ ਦੀਆਂ ਬੱਸਾਂ ਬੰਦ ਆ, ਕਾਰਨ ਕੁਰਨ ਇਹਨਾਂ ਨੇ ਕੋਈ ਦੱਸਿਆ ਨਹੀਂ ਆ। ਆਹ ਵੇਖੋ ਤੁਸੀਂ ਕਿੰਨਾ ਟੂਰਿਸਟ ਤੰਗ ਹੁੰਦੇ ਆ ਅੱਜ, ਆ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਇਹ ਵੀ ਭਰ ਭਰ ਜਾਂਦੀਆਂ ਵਾ, ਤੰਗੀ ਪਰੇਸ਼ਾਨੀ ਕੀਤੀ ਸਰਕਾਰ ਨੂੰ, ਸਰਕਾਰ ਨੂੰ ਪਤਾ ਨਹੀਂ ਲੱਗਦਾ ਕਿ ਆਮ ਜਨਤਾ ਤੰਗ ਹੁੰਦੀ ਹੀ ਹੈ।
ਇਹ ਸਿਲਸਿਲਾ ਪਿਛਲੇ 5 ਦਿਨਾਂ ਤੋਂ ਇਉਂ ਹੀ ਜਾਰੀ ਹੈ। ਲੋਕ ਖੱਜਲ ਖੁਆਰ ਹੋ ਰਹੇ ਨੇ ਤੇ ਮੁਲਾਜ਼ਮ ਮੰਗਾਂ ਪੂਰੀਆਂ ਕਰਾਉਣ ਲਈ ਬਜ਼ਿੱਦ ਨੇ। ਮਾਨ ਸਰਕਾਰ ਨੂੰ ਸੱਤਾ 'ਚ 8 ਮਹੀਨੇ ਹੋ ਗਏ ਨੇ, ਹੁਣ ਵਾਅਦੇ ਦੁਹਰਾਉਣ ਦਾ ਨਹੀਂ ਵਾਅਦਿਆਂ ਤੇ ਅਮਲ ਦਾ ਵੇਲਾ ਹੈ। ਤਸਵੀਰ ਕੁਝ ਹੋਰ ਹੀ ਦਰਸਾ ਰਹੀ ਹੈ। मुख्यमंत्री नु मुलाजम तक घेर ही रहे ने, पर विरोधियों के भी तिखे सवाल ने। पूरी खबर ब्रेक दे उस पार। ਮੁਲਾਜ਼ਮਾਂ ਦੇ ਮਸਲੇ ਹੋਣ ਜਾਂ ਫਿਰ ਬੇਰੁਜ਼ਗਾਰਾਂ ਦੇ, ਇਸ ਦੇ ਇਲਾਵਾ ਲਾਅ ਐਂਡ ਆਰਡਰ ਦੀ ਸਥਿਤੀ ਤੇ ਵੀ ਮਾਨ ਸਰਕਾਰ ਬੁਰੀ ਤਰ੍ਹਾਂ ਦੇ ਨਾਲ ਘਿਰੀ ਹੋਈ ਹੈ। ਵਿਰੋਧੀਆਂ ਦੇ ਸਵਾਲ ਨਿਤ ਦਿਨ ਤਿੱਖੇ ਹੁੰਦੇ ਜਾ ਰਹੇ ਨੇ। ਖਾਸ ਕਰਕੇ ਸਵਾਲ ਹੁੰਦਾ ਹੈ ਪ੍ਰਚਾਰ 'ਚ ਮੁੱਖ ਮੰਤਰੀ ਮਾਨ ਦੀ ਮਸ਼ਰੂਫੀਅਤ ਦਾ, ਨਾਲ ਹੀ ਸਵਾਲ ਖੜਾ ਹੁੰਦਾ ਹੈ ਨਿਤ ਦਿਨ ਖਰਾਬ ਹੁੰਦੀ ਪੰਜਾਬ ਦੀ ਲਾਅ ਐਂਡ ਆਰਡਰ ਦਾ। ਭਗਵੰਤ ਮਾਨ ਨੂੰ ਬ੍ਰੇਕ ਡਾਂਸ ਤੋਂ ਸਿਵਾਏ ਕੰਮ ਕੋਈ ਨਹੀਂ। ਕਦੋਂ ਰੋਕੋਗੇ? ਜਦੋਂ ਖੂਨ ਡੁੱਲਣਾ ਸ਼ੁਰੂ ਹੋ ਗਿਆ। ਇੰਡਸਟਰੀ ਤੁਹਾਡੇ ਕੋਲ ਨਹੀਂ ਆ ਰਹੀ, ਉਹ ਆਪਦਾ ਕਦੇ ਕਿਸੇ ਨੂੰ ਮਾੜਾ ਕਹਿ ਦੇਣਾ, ਕਦੇ ਕਿਸੇ ਨੂੰ ਮਾੜਾ ਕਹਿ। ਭਾਈ ਗੁਰਸਿੱਖ ਨੂੰ ਇਹ ਹੁਕਮ ਨਹੀਂ ਹੋ, ਜੇ ਤੂੰ ਗੁਰੂ ਦਾ ਸਿੱਖ ਹੈ ਪਰ ਗੁਰੂ ਸੱਚੇ ਪਾਤਸ਼ਾਹ ਨੂੰ ਹੁਕਮ ਨਹੀਂ, ਮਗਰ ਏਜੰਸੀਆਂ ਕਿਉਂ ਨਹੀਂ ਰੋਕਦੀਆਂ? ਸੂਬੇ ਦੀ ਸਰਕਾਰ ਐਨ ਮੌਨ ਵਰਾਤੇ ਬੈਠੀ ਆ, ਨੁਕਸਾਨ ਸਾਡਾ ਪੰਜਾਬ ਦਾ, ਨੁਕਸਾਨ ਸਾਡੇ ਲੋਕਾਂ ਦਾ ਹੋਣਾ। ਸਰਕਾਰ ਤੇ ਵਿਰੋਧੀਆਂ ਦੇ ਤਿੱਖੇ ਸਵਾਲਾਂ ਦੇ ਭਾਵੇਂ ਆਮ ਆਦਮੀ ਪਾਰਟੀ ਜਵਾਬ ਦੇ ਰਹੀ ਹੈ, ਪਰ ਪੰਜਾਬ 'ਚ ਅਮਨ ਕਾਨੂੰਨ ਦੀ ਉਲਝੀ ਤਾਣੀ ਨੇ ਮਾਨ ਸਰਕਾਰ ਨੂੰ ਵਕਤ ਪਾਇਆ ਹੋਇਆ ਹੈ। ਸਭ ਠੀਕ ਠਾਕ ਕਰ ਦੇਣ ਦਾ ਦਮ ਭਰਨ ਵਾਲੀ ਮਾਨ ਸਰਕਾਰ ਸਾਹਮਣੇ ਪੰਜਾਬ ਦੇ ਹਾਲਾਤ ਤੇ ਵਿਰੋਧੀਆਂ ਦੇ ਸਵਾਲ ਚੁਭਵੇਂ ਨੇ। ਲੋਕ ਨੇ ਜਿਹੜਾ ਨੇ ਅੱਜ ਇਹ ਚਾਹੁੰਦੇ ਕਿ ਹਿੰਦੂ ਸਿੱਖ ਵਿਵਾਦ ਪੈਦਾ ਹੋਵੇ। ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਬ੍ਰੇਕ ਡਾਂਸ ਤੋਂ ਸਿਵਾਏ ਕੰਮ ਕੋਈ ਨਹੀਂ। ਕਦੇ ਗੁਜਰਾਤ ਨਚਾ ਲਓ, ਕਦੇ ਇੱਧਰ ਨਚਾ ਲਓ, ਆਪਣਾ ਪੰਜਾਬ ਹੋਵੇ, ਇਹੋ ਜਿਹੇ ਗੀਤਾਂ 'ਚ ਨੱਚ ਨੁੱਚ ਕੇ ਆ ਜਾਂਦੇ ਆ। ਮਗਰ ਕਦੋਂ ਰੋਕੋਗੇ? ਜਦੋਂ ਖੂਨ ਡੁੱਲਣਾ ਸ਼ੁਰੂ ਹੋ ਗਿਆ। ਲਾਅ ਐਂਡ ਆਰਡਰ ਤਾਂ ਹੈ ਹੀ ਕੋਈ ਨਹੀਂ, ਜਦੋਂ ਏਡੇ ਗੰਭੀਰ ਮੁੱਦਿਆਂ 'ਤੇ ਸਰਕਾਰ ਨਹੀਂ ਬੋਲ ਰਹੀ। ਤੁਸੀਂ ਕਮਾਲ ਦੀ ਗੱਲ ਵੇਖੋ, ਇੱਕ ਲੰਡਾ ਫੰਡਾ ਡੰਡਾ ਇਹਦਾ ਮਾਰੋ ਮਾਰ, ਚਾਰ ਚਾਰ ਛਿੱਤਰ ਇਹ ਜਿਹੇ। ਇੱਕ ਉਹ ਦੂਜਾ ਉਹ ਗੋਲਡੀ ਬਰਾੜ ਨਿਤ ਬਿਆਨ ਦੇ ਰਿਹਾ ਕਿ ਮੈਂ ਜਿਵੇਂ ਤੁਸੀਂ, ਤੁਹਾਨੂੰ ਸ਼ਾਇਦ ਅੰਦਾਜ਼ਾ ਨਹੀਂ ਜੀ, ਕੋਈ ਸਹਿਬੇ ਨਸੀਬ ਬੰਦਾ ਅੱਜ ਪੁਲਿਸ ਕੋਲ ਜਾ ਕੇ ਰਾਜੀ ਸਾਹਿਬ ਫਰੌਤੀ ਦੇ ਰਹੇ, ਮਗਰ ਡਰਦੇ ਜਾ ਕੇ ਰਾਜੀ ਨਹੀਂ, ਕਿਉਂਕਿ ਇੱਕ ਮਿੰਟ 'ਚ ਤਾਂ ਮੈਸੇਜ ਆ ਜਾਂਦਾ ਉੱਥੋਂ। ਇਹ ਹਾਲਾਤ ਬਣੇ ਆ, ਕੋਈ ਸੈਂਸ ਆਫ ਸਿਕਿਉਰਿਟੀ ਨਹੀਂ, ਕੋਈ ਸੈਂਸ ਆਫ ਰਿਸਪੋਂਸੀਬਿਲਿਟੀ ਨਹੀਂ। ਉਸ ਟਾਈਮ ਪੁਲਿਸ ਆਫੀਸਰ ਸਾਹਿਬਾਨ ਹੋਣ ਜਾਂ ਸੱਤਾਧਾਰੀ ਰਾਜਨੀਤਿਕ ਲੋਕ ਹੋਣ, ਇਹਨਾਂ ਨੇ ਆਪਣੀ ਪਾਵਰ ਦੀ ਦੁਰਵਰਤੋਂ ਕੀਤੀ ਹੈ, ਉਹ ਸਾਰੀਆਂ ਚੀਜ਼ਾਂ ਵੀ ਸਾਹਮਣੇ ਆਉਣਗੀਆਂ। ਮੈਂ ਇੱਕ ਐਗਜ਼ਾਮਪਲ ਹੀ ਦਿੱਤਾ, ਮੈਂ ਕਈ ਦੇ ਸਕਦਾ ਤੁਹਾਨੂੰ, ਕਿ ਜਿੱਥੇ ਗਨ ਹਾਊਸਿਸ ਵਾਲਿਆਂ ਨੇ ਸੈਟਿੰਗ ਦੇ ਨਾਲ ਲਾਇਸੈਂਸ ਇਸ਼ੂ ਕਰਤੇ ਵੈਪਨ ਦੇ। ਬਿਕਰਮ ਸਿੰਘ ਮਜੀਠੀਆ ਨੇ ਵਾਰਿਸ ਪੰਜਾਬ ਦੇ ਸੰਸਥਾ ਦੇ ਮੁਖੀ ਅੰਮ੍ਰਿਤਪਾਲ ਤੇ ਵੀ ਸਵਾਲ ਖੜੇ ਕੀਤੇ ਨੇ, ਤੇ ਨਾਲ ਹੀ ਉਸ ਦੀ ਤਲਖ ਬਿਆਨੀ ਤੇ ਸਰਕਾਰ ਦੀ ਚੁੱਪੀ ਤੇ ਵੀ ਸਵਾਲ ਹੋਏ ਨੇ। ਉਹ ਆਪਦਾ ਕਦੇ ਕਿਸੇ ਨੂੰ ਮਾੜਾ ਕਹਿ ਦੇਣਾ, ਕਦੇ ਕਿਸੇ ਨੂੰ ਮਾੜਾ ਕਹਿ। ਭਾਈ ਗੁਰਸਿੱਖ ਨੂੰ ਇਹ ਹੁਕਮ ਨਹੀਂ, ਜੇ ਤੂੰ ਗੁਰੂ ਦਾ ਸਿੱਖ ਹੈ ਪਰ ਗੁਰੂ ਸੱਚੇ ਪਾਤਸ਼ਾਹ ਨੂੰ ਹੁਕਮ ਨਹੀਂ, ਮਗਰ ਏਜੰਸੀਆਂ ਕਿਉਂ ਨਹੀਂ ਰੋਕਦੀਆਂ? ਕੀ ਕੋਈ ਪੋਲਰਾਈਜੇਸ਼ਨ ਦੀ ਕੋਸ਼ਿਸ਼ ਹੋ ਰਹੀ? ਔਰ ਸੂਬੇ ਦੀ ਸਰਕਾਰ ਐਨ ਮੌਨ ਵਰਾਤੇ ਬੈਠੀ ਆ, ਨੁਕਸਾਨ ਸਾਡਾ ਪੰਜਾਬ ਦਾ, ਨੁਕਸਾਨ ਸਾਡੇ ਲੋਕਾਂ ਦਾ ਹੋਣਾ। ਅਖੀਰ 'ਚ ਜਿਨ ਖੂਨ ਪੰਜਾਬੀਆਂ ਦਾ ਡੁੱਲਣਾ, ਮਗਰ ਇਹ ਹਾਲਾਤ ਹੁਣ ਬਹੁਤ ਹੋ ਗਿਆ ਭਾਈ। ਰੋਜ਼ ਦਾ ਹੀ ਡਰਾਮਾ ਫੜਿਆ, ਜਿਹੜਾ ਉੱਠਦਾ ਕਦੇ ਕਿਸੇ ਨੂੰ ਮਾੜਾ ਬੋਲਣਾ ਸ਼ੁਰੂ ਕਰਦਾ, ਕਦੇ ਕਿਸੇ ਨੂੰ ਮਾੜਾ ਬੋਲਣਾ ਸ਼ੁਰੂ ਕਰਦਾ, ਇਹ ਆਹੀ ਨਹੀਂ। ਖਾਲਿਸਤਾਨੀ ਏਜੰਡੇ ਦੀ ਗੱਲ ਕਰਨ ਵਾਲਿਆਂ ਨੂੰ ਵੀ ਬਿਕਰਮ ਸਿੰਘ ਮਜੀਠੀਆ ਨੇ ਖਰੀਆਂ ਖਰੀਆਂ ਸੁਣਾਈਆਂ ਨੇ। ਪੰਨੂ ਦਟ ਨਿਕੰਮਾ ਰਕਮਾ, ਸਭ ਤੋਂ ਮੈਂ ਕਹਿੰਦਾ ਉਹ ਤੋਂ ਬੇਵਕੂਫ ਬੰਦਾ ਕੋਈ ਨਹੀਂ ਰੈਫਰੈਂਡਮ ਵਾਲਾ। ਉਹ ਜਾ ਤੇਰੇ 'ਚ ਜੇ ਹਿੰਮਤ ਆ, ਮਾਂ ਦਾ ਦੁੱਧ ਪੀਤਾ ਆ ਭਾਈ, ਇੱਥੇ ਮੰਗ, ਇੱਥੇ ਆ ਕੇ ਰੈਫਰੈਂਡਮ ਫਿਰ ਮੰਗਾਂਗੇ। ਅਮਰੀਕਾ 'ਚ ਨਾ ਤੁਸੀਂ ਗੁਰੂ ਦੇ ਸਿੱਖ, ਨਾ ਤੁਹਾਡਾ ਸਿੱਖੀ ਸਰੂਪ, ਖਾਲਿਸਤਾਨ ਦੀ ਗੱਲ ਕਰਦੇ ਹੋ, ਖਾਲਿਸਤਾਨ ਮਤਲਬ ਤਾਂ ਸਮਝ ਲਓ। ਔਰ ਇੱਥੇ ਆ ਕੇ ਕੋਈ ਉਹਨਾਂ ਦਾ ਭੇਜੇ ਟਾਊਟ ਇੱਥੇ ਗੱਲਾਂ ਕਰਦੇ ਨੇ, ਖਾਲਿਸਤਾਨ ਐਂ ਨਹੀਂ ਬਣਨਾ, ਐਂ ਨਹੀਂ ਬਣਨਾ। ਖਾਲਿਸਤਾਨ ਜੇ ਬਣੂ ਤੇ ਜੇ ਪੰਜਾਬੀ ਕਹਿਣਗੇ, ਮਗਰ ਪੰਜਾਬੀ ਇੱਥੇ ਅਮਨ ਸ਼ਾਂਤੀ ਚਾਹੁੰਦੇ, ਭਾਈਚਾਰਕ ਸਾਂਝ ਚਾਹੁੰਦੇ, ਪੰਜਾਬੀ ਇਸ ਦੇਸ਼ ਲਈ ਕੁਰਬਾਨੀਆਂ ਦਿੰਦਾ। ਪੰਜਾਬ 'ਚ ਮਾਨ ਸਰਕਾਰ ਨੂੰ ਬਣੇ ਹੋਏ 8 ਮਹੀਨੇ ਲੰਘ ਗਏ ਨੇ, ਪਰ ਅਜਿਹਾ ਦਿਨ ਕਦੇ ਕਦੇ ਹੀ ਲੰਘਦਾ ਹੈ ਜਦੋਂ ਸਵਾਲ ਨਾ ਹੋਣ, ਕਿਉਂਕਿ ਇੱਕ ਤਾਂ ਵਫਾ ਕਰਨ ਵਾਲੇ ਵਾਅਦਿਆਂ ਦੀ ਲਿਸਟ ਲੰਬੀ ਹੈ,
अते दूजा अपराधिक वारदाता ने पंजाब पुलिस अते मान सरकार नूं उलझाया होया है। एक दे बाद एक वारदात मान सरकार नूं कटहरे च लै आउंदी है अते सवालां दा सिलसिला रुकदा नहीं है। ਇੱਥੇ ਰੁਕਦੇ ਹਾਂ ਛੋਟੇ ਜਿਹੇ ਬ੍ਰੇਕ ਦੇ ਲਈ, ਪਰ ਬ੍ਰੇਕ ਦੇ ਉਸ ਪਾਰ ਤੁਹਾਨੂੰ ਦੱਸਾਂਗੇ ਕਿ ਗੁਰਮੀਤ ਰਾਮ ਰਹੀਮ ਨੂੰ ਪਰੋਲ ਮਾਮਲੇ ਦੇ ਵਿੱਚ ਕੀ ਮਿਲੀ ਹੈ ਰਾਹਤ ਤੇ ਅਕਾਲੀ ਦਲ ਨੇ ਕੀ ਚੁੱਕੇ ਨੇ ਸਵਾਲ। कातल अते रेपिस्ट गुरमीत राम रहीम दी परोल दा मसला उदों तों ही विवादां च है जदों तों गुरमीत राम रहीम जेल तों बाहर आया। सवाल लगातार चुके जांदे ने पर हुण हाई कोर्ट ने राहत दित्ती है गुरमीत राम रहीम नूं। हाई कोर्ट दे विच जनहित पटीशन जो पाई गई सी उस नूं खारज कर दित्ता हाई कोर्ट ने, पर इस मसले ते लगातार विवाद हुंदे ने। हुण पंजाब दे विच अकाली दल ने इही उदाहरण दे के बंदी सिंघां दी रिहाई मंगी है। जे डिफाल्टर बाबियां दी जे हुकूमतां सरकारां उन्हां नूं परोल ते लिया सकदी है, बार बार लिया सकदी है कि 27 साल 28 साल 8-8 बाई दी चक्की च रहे नाले न क्यों नहीं परोल मिलदी। जिहड़ा पंजाब च रहे उहदा कानून वक्खरा ते भाई साहब जिहड़ा तमिलनाडु च रहे उहदा कानून वक्खरा ते जिहड़ा गुजरात दा वसनीक होवे उहदे लई तां जमा ही कानून वक्खरा। इक दोहरे मापदंड ते दोहरे कानून क्यों साडे देश च चलदे? इस सवाल राम रहीम दी पैरोल ते उठे ने। 40 दिन दी पैरोल जिस नूं हाई कोर्ट च वी चुनौती मिली सी पर कोर्ट ने पटीशन खारिज कर दित्ती। हाई कोर्ट दे सीनियर वकील HC अरोड़ा ने राम रहीम नूं वार-वार मिलदी पैरोल ते सवाल उठांदियां जनहित पटीशन दाखल कीती सी, पर हाई कोर्ट ने पटीशन दी मेंटेनेबिलिटी ते सवाल चुकदियां इस नूं रद्द कर दित्ता। हालांकि हरियाणा सरकार नूं भेजे लीगल नोटिस ते हाई कोर्ट ने एक हफ्ते अंदर खदशे दूर करन दे आदेश दित्ते ने। पर राम रहीम नूं मिली पैरोल ने बंदी सिंघां दी रिहाई दा मुद्दा मुड़ गरमा दित्ता। अकाली दल ने सरकार ते दोहरे मापदंड अपनाउण दे इल्जाम लगाए ने। सरकार दे दोहरे मापदंड ते मैनूं रंज है और मैं खुल के पहला बोलदा नहीं सी, अज खुल के बोलूंगा। इस लई बोलूंगा क्योंकि सरकारां दे दोहरे मापदंड सामने वेखण नूं मिलदे। अज ढोंगी बाबा डिफाल्टर बाबा असौदे साध नूं पंजवीं वारी परोल मिल गई है, चौथी वारी परोल मिल गई है। क्यों भाई, क्यों मिल गई? मैं मनोहर लाल खट्टर नूं पुछदा किहड़े कानून राहीं इहनूं परोल मिल गई। इहदे ते वी कतल दे इलजाम ने, इहने पत्रकार भी मारिया, इहने सधारण लोक भी मारे है, इहने धीआं भैणां दीआं उच्च इज्जतां भी लुट्टियां ने, ਤੇ ਇਹਨੂੰ ਪਰੋਲ ਮਿਲਦੀ ਆ, ਮੂੰਹ ਮੰਗਿਆ ਮਿਲਦੀ ਆ, ਜਦ ਮਰਜ਼ੀ ਮਿਲਦੀ ਆ। ਮੰਤਰੀ ਜਾ ਕੇ ਮਗਰ ਬਾਹਰ ਲਾਈਨ ਲਾ ਕੇ ਉਹਦੀ ਸੋਭਾ ਗਾਉਂਦੇ ਆ ਤੇ ਮੈਨੂੰ ਰੰਝ ਹੁੰਦਾ ਕਿ ਦੋਹਰੇ ਮਾਪਦੰਡ ਤੇ ਦੋਹਰੇ ਕਾਨੂੰਨ ਕਿਉਂ ਸਾਡੇ ਦੇਸ਼ 'ਚ ਚੱਲਦੇ। ਨਾ ਸਿਰਫ ਰਾਮ ਰਹੀਮ ਨੂੰ ਵਾਰ-ਵਾਰ ਮਿਲਦੀ ਪੈਰੋਲ ਬਲਕਿ ਹਾਲ ਹੀ 'ਚ ਰਾਜੀਵ ਗਾਂਧੀ ਕਤਲਕਾਂਡ ਅਤੇ ਬਿਲਕਿਸ ਬਾਨੋ ਕੇਸ ਦੇ ਦੋਸ਼ੀਆਂ ਨੂੰ ਮਿਲੀ ਰਿਹਾਈ ਤੇ ਵੀ ਸਵਾਲ ਉਠਾਏ ਗਏ ਨੇ। ਪ੍ਰਧਾਨਮੰਤਰੀ ਦੇ ਜਿਨ੍ਹਾਂ ਨੇ ਪ੍ਰਧਾਨਮੰਤਰੀ ਦਾ ਕਤਲ ਕੀਤਾ ਹੋਵੇ ਰਾਜੀਵ ਗਾਂਧੀ ਦਾ, ਉਹ ਰਿਹਾ ਹੋ ਸਕਦੇ ਨੇ? ਸਾਰੇ ਜੀ ਰਿਹਾ ਕਰਤੇ ਔਰ ਤੁਹਾਨੂੰ ਇਹ ਨਹੀਂ ਪਤਾ ਰਿਹਾਈ ਤੋਂ ਪਹਿਲਾਂ ਪਰੋਲ ਵੀ ਮਿਲਦੀ ਰਹੀ? ਤੇ ਭਾਈ ਸਾਹਿਬ ਮੈਂ ਪੁੱਛਣਾ ਚਾਹੁੰਦਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਬਾਕੀ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਮਿਲਦੀ? ਫਿਰ ਦੋਹਰੇ ਮਾਪਦੰਡ ਹੋ ਗਏ ਜੀ, ਦੋਹਰੇ ਕਾਨੂੰਨ ਹੋ ਗਏ। ਜਿਹੜਾ ਪੰਜਾਬ 'ਚ ਰਹੇ ਉਹਦਾ ਕਾਨੂੰਨ ਵੱਖਰਾ ਤੇ ਭਾਈ ਸਾਹਿਬ ਜਿਹੜਾ ਤਮਿਲਨਾਡੂ 'ਚ ਰਹੇ ਉਹਦਾ ਕਾਨੂੰਨ ਵੱਖਰਾ ਤੇ ਜਿਹੜਾ ਗੁਜਰਾਤ ਦਾ ਵਸਨੀਕ ਹੋਵੇ ਉਹਦੇ ਲਈ ਤਾਂ ਜਮਾਂ ਹੀ ਕਾਨੂੰਨ ਵੱਖਰਾ। ਆ ਬਿਲਕਿਸ ਬਾਨੂੰ ਦਾ ਕੇਸ।
राम रहीम दी पैरोल ते कौमी महिला कमिशन भी सवाल उठा चुके हैं। प्रधानमंत्री नु चिट्ठी लिख पैरोल रद्द करन दी मांग हो चुकी है। साल च लगातार तीजी बार है जदों राम रहीम पैरोल ते बाहर आया। पैरोल ते बाहर आके राम रहीम अपने यूपी दे आश्रम तो वीडियो कॉन्फ्रेंसिंग जरिए सत्संग कर रहे हैं। इत्थों तक कि इन सत्संग च सियासी लीडर भी हाजरी भर रहे ने। राम रहीम नू बार बार मिलदी पैरोल ने पंजाब च सियासत पखा दिती है। मंग बंदी सिंघा दी भी जल्द रिहाई दी उठ रही है। फ्रंटफुट ਦੇ ਵਿੱਚ ਅੱਜ ਦੇ ਲਈ ਇਹਨੇ ਮੈਨੂੰ ਦਿਓ ਇਜਾਜ਼ਤ। ਪ੍ਰਦੇਸ਼ ਦੁਨੀਆ ਤੇ ਪੰਜਾਬ ਦੀ ਹਰ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ ABP ਸਾਂਝਾ।